जी भैन सब तो पहला जशन बारे पूछ रही है। हाँ जशन नाल तेरा ज्यादा प्यार है, है? मेरे वालों थानू सारे ही प्यार भरी सत श्री अकाल जी। चलद जी काम महाराज की कृपा नाल बहुत वधिया, ते बाकी वीरों फसलां भी वधिया हो रही। थोड़ा सारे का ही स्वागत है जी मेरे यूट्यूब चैनल सरबजीत महल ब्लॉग्स से। बाबा सुख रखे थानू सारे ही, दुध धी पुत खुशियां खेड़े, थोड़े सारे की कमाइया च होवे जी बरकत। ते नाल दी नाल एक होर रिक्वेस्ट है जी, जिन्होंने भी मेरा चैनल नहीं सबसक्राइब करे वह भी चैनल नू सबसक्राइब करन दी कृपालता करो जी। लो जी चल रहे हैं खेतीबाड़ी दे काम बिचे बिच, अज अपनी बड़ी भैन दे कोल जाके आना जी। चलो जान दा भी थोनू मैं मकसद दस दिंदा, भैन ना दी कणक ना जी थोड़ी जी अग लग के जल गई थी। चलो फोन पर तो गल हुंदी रही, थानू पता एक प्रेम प्यार आ जिहड़ा ये खिचदा केंद्र बनया रहिंदा, कोई मौका भी चाहीदा जाण दा। चलो कोल जाके माड़ा मोटा पुछ लूंगे भैन नू, ते ने बाकी उन्होंने सारा ही दसता था। ते जा रहे जी भैन दे कोल मैं परमवीर ते दी मम्मी। सब तो पहला परमवीर नू मिलाउंदा जी थानू। आ लो जी सत श्री अकाल बुला दे, सत श्री अकाल बुला दे पहला। अच्छा लो जी सत श्री अकाल करो दी प्रभान। सब तो पहले इन्हू पुछना भी इन्हें क्या देखना है। लो जी राह दे विच ट्रेन लंघदी है, कहिंदा ट्रेन देखनी है, अज चाहे रुकना ही पवे अद्धा घंटा राह च, पर इन्हू ट्रेन दिखा के जानी है, देखनी है। किन्नी? अच्छा दो ट्रेना देखनिया है। लो जी नाल दी नाल परमवीर दी मम्मी नू मिलाउंदा मैं सब तो पहला। हाँ भी अज तो बड़ी खुश दिखती है। अच्छा भैन कोल चली है। लो जी कहिंदी भैन कोल चली है, ते क्या लेके जाना? फल फ्रूट। लो जी हुक्म होया, कहिंदा फल फ्रूट लेके जाने। किन्ने लेके जाने? लो जी कहिंदा झोला भर के भैन कोल नूं फल फ्रूटां दा लेके जाना, घट ले जाए घर। दाने हुंदा जी कुड़ियां दा, कुछ नहीं घटदा हैं। चलो हुक्म होया जी, कहिंदा दाने हुंदा है तीआं दा। मम्मी भी दंदी हुंदी जिकना भैना कर दियां, भैना साडा बहुत कर दियां। देखो रजवंत भैन, हरप्रीत भैन जिहदे कोल हुण जा रहे, भीरो भैन, ते इकना ही चलो वह मेरिया भैणा है। इहदे भाई भी इकना ही करदे आ, इह भी भैण आ उहनां दी। सो जानी मैं एक गल करदा थोनू भी समझ लो भी फोकस है जिहड़ा प्रेम प्यार वाला वीरो, ये जिंदगी दे विच जरूर जारी रखियो। काम थोनू पता सारी उम्र चलते रहने, काम नहीं मुकने। हुण तुसीं ला लो असीं जिमीदार रिलेटिव है, सानू जे असीं घर ते ना निकलीए ना तां काम मुकना ही नहीं। सुबह दे 4 बजे ते लग जांदे, रात दे 10 पता नहीं कदों वजदे आ। इकना ही पर टाइम कढ़ना पैणा, जाओ सब पासे जाओ, प्रेम प्यार बनिया रहना। ते इकना ही अज जा रहे हैं जी इकट्ठे। तो एक होर गल है, जशन की ड्यूटी लाती जी घर, थोनू मैं जशन नाल भी मिला। तो आ लो जी मैं अंदर जाना पैना, तो आ लो मिलो जी जशन। तू तो घर सांभूगी? ठीक है। लो जी ये पापा जी और चाचा जी का अमन, वह रहोंगे घर। तो हूँ असं चलते जी भैन कोल नूं, टाइम हो गया काफ़ी 10:30 होने लगे, तो तुम बने रहो वीडियो के नाल, जाके भैन कोल मिलते हैं जी। लो जी पहुंचने वाले आ भैन दे कोल, उधर कमी कमी बाय कर दे। लो जी पहुंच गए भैन दे कोल, हुण चलदे अंदर नूं। सब तो पहला परमवीर देखो धुप ने कुट्टिया वा। हाँ ठीक है, ठीक है, अखां चों पानी आ गया। चलो देखदे आ, बाबा सुख रखे, गड्डी लवांगे हौली हौली। चलो हुण चलदे जी अंदर नूं। लो जी भैन सब तो पहला जशन बारे पूछ रही है। हाँ जशन नाल तेरा ज्यादा प्यार है, है? और हैगी घर। लो भाई साडा इधर साडी भाण जी खड़ी है, ये भी स्कूल ते आई है, ते इधर भैन ने कूलर दबता लिया, ठंडा ठुंडा लिया, चाह चू का क्या हूँ।
ਹੈਂ ਅੱਛਾ ਰੋਟੀ ਵੀ ਖਾ ਲੈਂਦੇ ਆ ਹਲੇ ਬੈਠਦਾ ਜਾਣ ਦੇ ਪੰਮੋ ਕਿਆ ਖਾਣਾ ਹੈ ਪੰਮੋ ਹਲੇ ਜੀ ਨਰਵਸ ਹੈ ਲੋ ਬਈ ਬਹਿ ਗਿਆ ਹੈਂ ਅਮਨਾ ਭੈਣ ਘਰੇ ਤਾਂ ਲੋ ਜੀ ਸਭ ਤੋਂ ਪਹਿਲਾਂ ਤਾਂ ਹੁਣ ਭੈਣ ਨੂੰ ਇਹ ਪੁੱਛਣਾ ਭੈਣ ਕਣਕ ਦਾ ਨੁਕਸਾਨ ਦੱਸ ਹੁਣ ਕਿੰਨਾ ਹੋਇਆ ਜੜੀ ਥੋੜੀ ਜੜੀ ਜਣਾ ਹੋਇਆ ਤਾਂ ਹੈ ਘੱਟ ਹੋਇਆ ਅੱਛਾ ਜਣੀ ਫਿਰ ਆਪ ਕਿਆ ਘਰ ਪਤਾ ਲੱਗ ਗਿਆ ਤਾਂ ਕੋਨੇ ਕਰੇ ਕਿਸੇ ਨੇ ਵਾ ਇਹ ਅੱਗ ਲੱਗਣ ਦਾ ਕਾਰਨ ਤਾਰਾਂ ਬਿਜਲੀ ਅੱਛਾ ਬਿਜਲੀ ਦੀਆਂ ਤਾਰਾਂ ਚਲੋ ਜਾਣੀ ਭਾਜੀ ਨਾਲ ਜਾ ਕੇ ਪਿੰਡ ਦੇ ਨਾਲ ਚਲੇ ਗਏ ਹੁਣੇ ਆਏ ਦਾ ਠੀਕ ਹੈ ਚਲੋ ਇੰਨਾ ਹੈ ਭੈਣ ਚਲੋ ਬਾਕੀ ਜੋ ਹੋਣਾ ਤਾਂ ਵਾਹਿਗੁਰੂ ਜੀ ਫਿਰ ਹੋ ਗਿਆ ਤਾਂ ਹਨਾ ਚਲੋ ਹੁਣ ਤਾਰਾਂ ਤੂਰਾਂ ਜਾਣੀ ਗਾਹਾਂ ਨੂੰ ਕਸਾ ਲਿਆ ਨਾ ਖੇਤ ਦੀਆਂ ਇਹ ਤਾਂ ਹੈ ਚਲੋ ਲੋ ਇੱਧਰ ਪੰਮੋ ਆਪਣੀ ਬੂਆ ਦੇ ਕੋਲ ਹੁਣ ਬੈਠਾ ਕੇ ਖੁਸ਼ ਹੋਇਆ ਬੈਠਾ ਕਿਹਦੇ ਕੋਲ ਪਹੁੰਚ ਗਿਆ ਹੈਂ ਅੱਛਾ ਜਸ਼ਨ ਲਿਆਉਣੀ ਛੁੱਟੀਆਂ 'ਚ ਹੈ ਓਹੋ ਬੂਆ ਕਹਿੰਦੀ ਜਸ਼ਨ ਬੂਆ ਕਹਿੰਦੀ ਮੈਂ ਜਸ਼ਨ ਲਿਆਉਣੀ ਹੈਂ ਹਾਂ ਕਿ ਪੰਮੂ ਨੇ ਵੀ ਆਉਣਾ ਬੂਆ ਕੋਲ ਨੂੰ ਆਊਂਗਾ ਨਹੀਂ ਇਹਨੇ ਨਹੀਂ ਆਉਣਾ ਹਾਂ ਇਹ ਨਹੀਂ ਰਹਿੰਦਾ ਭੈਣ ਮੰਮੀ ਬਿਨਾ ਹਾਂ ਭੈਣ ਭਾਈ ਦਾ ਪਿਆਰ ਲੱਗਿਆ ਹੁੰਦਾ ਹੈ ਨਾ ਲਓ ਜੀ ਜਿਹੜਾ ਸਮਾਨ ਲੈ ਕੇ ਆਇਆ ਸਭ ਤੋਂ ਪਹਿਲਾਂ ਬੂਆ ਕਹਿੰਦੀ ਵੀ ਪਰਮਵੀਰ ਨੂੰ ਇਹ ਦੇਣਾ ਇਹਦੇ ਕੋਲ ਉਦਘਾਟਨ ਹੋਣ ਲੱਗਿਆ ਸਮਾਨ ਦਾ ਲੋ ਕਿਆ ਖਾਣਾ ਪੁੱਤ ਹੈਂ ਕਿਆ ਖਾਣਾ ਹੈ ਲਓ ਜੀ ਬੂਆ ਵੱਲੋਂ ਸਭ ਤੋਂ ਪਹਿਲਾਂ ਆਪਣੇ ਭਤੀਜੇ ਨੂੰ ਸਭ ਤੋਂ ਪਹਿਲਾਂ ਭਤੀਜੇ ਨੂੰ ਦਿੱਤਾ ਸਮਾਨ ਆਪਣੇ ਨੂੰ ਹਾਂ ਖਾ ਲਓ ਲਓ ਵੀ ਚਾਹ ਆ ਗਈ ਆ ਲਓ ਅਤੇ ਉਹ ਸਭ ਤੋਂ ਪਹਿਲਾਂ ਇੱਕ ਕੌਲੀ ਚੱਕ ਕੇ ਬਹਿ ਗਿਆ ਉਹਨੇ ਖੜਾਤੀ ਅਤੇ ਬੂਆ ਇੱਧਰ ਇਹਦੀ ਪਾਣੀ ਪਿਲਾ ਰਹੀ ਹੈ ਇਹਨੂੰ ਖੜੀ ਅਤੇ ਚਾਹ ਦੇਖੋ ਉੱਧਰ ਕੱਪ ਦੇ ਵਿੱਚ ਪੰਮੂ ਦੀ ਠੰਡੀ ਹੋ ਕੇ ਆਈ ਹੈ ਇਹ ਆ ਲੈ ਅੱਛਾ ਖਾ ਲੈ ਲਓ ਜੀ ਇਹ ਵੀ ਹਟ ਦੇਣ ਪੰਮੂ ਉਹ ਨਹੀਂ ਪਈ ਰਹਿਣ ਦੇ ਸਾਨੂੰ ਵੀ ਖਾ ਲੈਣ ਦੇ ਕੁਛ ਕੰਨ ਵੀ ਖਾ ਲੈਣ ਦੇ ਯਾਰ ਕੁਛ ਚਲੋ ਲਓ ਜੀ ਉਹ ਪਿੱਛੇ ਠੰਡੀ ਹੋਣ ਲੱਗ ਗਈ ਪੰਮੂ ਦੀ ਚਾਹ ਠੰਡੀ ਹੁੰਦੀ ਭੈਣ ਲਓ ਜੀ ਸਭ ਤੋਂ ਪਹਿਲਾਂ ਠੰਡੀ ਚਾਹ ਆ ਲਓ ਜੀ ਚਮਚਾ ਲੈ ਕੇ ਪੰਮੂ ਵੜ ਗਿਆ ਅਤੇ ਇੱਧਰ ਮੇਰੀ ਚਾਹ ਆ ਪਈ ਆ ਉਹ ਪਈ ਆ ਪੰਮੂ ਦੀ ਮੰਮੀ ਦੀ ਹਾਂ ਪੰਮੂ ਕਿਆ ਖਾਂਦਾ ਏ ਹੈਂ ਕਿਆ ਖਾਂਦਾ ਏ ਦਿਖਾ ਦੇ ਇੱਧਰ ਨੂੰ ਮੂੰਹ ਚਾਹ ਵੀ ਆ ਗਈ ਲੈ ਕੇ ਬੂਆ ਪਿੱਛੇ ਲਓ ਵੀ ਚਾਹ ਵੀ ਠੰਡੀ ਹੋਣ ਲੱਗ ਗਈ ਲਓ ਜੀ ਖੁੱਲ੍ਹ ਗਿਆ ਪੰਮੂ ਆ ਕੇ ਹੁਣ ਹੈਂ ਹਾਂ ਪੰਮੂ ਤਾਂ ਬੋਲਦਾ ਪੂਰਾ ਹੈ ਨਾ ਲਓ ਜੀ ਚਾਹ ਹੈਂ ਹਾਂ ਹਾਂ ਸਕੂਲ ਜਾਣ ਲੱਗ ਕੇ ਭੈਣ ਬੋਲਣ ਲੱਗ ਗਿਆ ਪੂਰਾ ਪਤਾ ਲੱਗਣ ਲੱਗ ਗਿਆ ਇਹਨੂੰ ਹੈਂ ਆ ਲਓ ਜੀ ਅਲੱਗ ਅਲੱਗ ਇਹ ਲੈ ਆਪਣੀ ਮੰਮੀ ਨੂੰ ਕਹਿੰਦਾ ਤੂੰ ਵੀ ਖਾ ਲੈ ਖਾ ਲੈ ਚਾਹ ਨਹੀਂ ਪੀਣੀ ਬਈ ਮੰਮੂ ਚਾਹ ਨਹੀਂ ਪੀਣੀ ਹੈਂ ਚਾਹ ਕਿੱਥੇ ਆ ਲਓ ਜੀ ਨਿਆਣੇ ਤਾਂ ਬੂਆ ਦੇ ਘਰ ਆ ਕੇ ਮੌਜਾਂ ਹੀ ਲੁੱਟਦੇ ਹੁੰਦੇ ਆ ਇਹਨਾਂ ਨੂੰ ਕੁਛ ਨਹੀਂ ਪਤਾ ਬੂਆ ਨੇ ਚਾਹ ਠੰਡੀ ਕਰਤੀ ਹੁਣ ਉਹਦੇ ਫੈਂਟਾ ਵੱਜ ਰਿਹਾ ਇੱਧਰ ਆ ਲਓ ਜੀ ਸਾਰੇ ਬੈਠੇ ਆਪਣੀ ਮੌਜ ਲੁੱਟ ਰਹੇ ਆ ਚੱਲ ਪੰਮੂ ਦੀਆਂ ਮੌਜਾਂ ਅੱਜ ਆਹ ਦੇਖੋ ਠੀਕ ਨਹੀਂ ਅਤੇ ਮੈਂ ਵੀ ਚੱਕਦਾ ਜੀ ਆਪਣਾ ਗਲਾਸ ਮੇਰੇ ਵਾਲੀ ਨਹੀਂ ਭੈਣ ਲਓ ਜੀ ਭੈਣ ਦਾ ਕਮਾਇਆ ਕਹਿੰਦੀ ਤੇਰੀ ਚਾਹ ਵੀ ਠੰਡੀ ਕਰਾਂ ਨਹੀਂ ਭੈਣ ਮੇਰਾ ਠੀਕ ਆ ਅੱਛਾ ਲਓ ਜੀ ਹਰਜੀਤ ਨੂੰ ਵੀ ਠੰਡੀ ਕਰਕੇ ਦਿੱਤੀ ਲਓ ਮੇਰੀ ਚਾਹ ਵੀ ਖੋਲੀ ਕਹਿੰਦੀ ਤੈਨੂੰ ਵੀ ਠੰਡੀ ਕਰਕੇ ਦੇਣੀ ਆ ਚਾਹ ਅੱਛਾ ਲਓ ਜੀ ਫੈਂਟਾ ਵੱਜ ਕੇ ਹੀ ਮਿਲੂਗੀ ਸਾਰਿਆਂ ਨੂੰ ਚਾਹ ਆਹ ਦੇਖੋ ਆਹ ਇਹ ਪ੍ਰੇਮ ਪਿਆਰ ਚਾਹ ਵੀ ਕਹਿੰਦੀ ਗਰਮ ਨਹੀਂ ਪਿਲਾਉਣੀ ਹੈਗੀ ਹਾਂ ਲਓ ਜੀ ਭੈਣਾਂ ਲੈ ਕੇ ਆ ਗਈਆਂ ਰੋਟੀ ਰੋਟੀ ਦੇ ਵਿੱਚ ਜੀ ਮੈਂ ਤੁਹਾਨੂੰ ਦੱਸਦਾ ਆਹ ਮਿੱਠਾ ਚਿੱਟੇ ਛੋਲੇ ਗਾਜਰਾਂ ਦੀ ਸਬਜ਼ੀ ਦਹੀਂ ਅਤੇ ਆਹ ਪ੍ਰਸ਼ਾਦਾ ਭੈਣ ਇੰਨਾ ਕੁਛ ਕਾਹਤੇ ਬਣਾਇਆ
ਆ ਦੇਖੋ ਬੰਦਾ ਪੈ ਕੇ ਦੇਖ ਰਿਹਾ ਕਿਆ ਕਿਆ ਬਣਿਆ ਵਾ। ਦੇਖ ਲਓ ਭੈਣ ਕਹਿੰਦੀ ਲੇਟ ਆਉਂਦਾ ਤੂੰ। ਲਓ ਜੀ ਭੈਣ ਕੋਰਸ ਲੱਗਿਆ ਹੁਣ ਇਜਾਜ਼ਤ ਲੈਣ ਘਰ ਨੂੰ ਜਾਣ ਦੀ। ਬਹੁਤ ਟਾਈਮ ਲਾ ਲਿਆ 4 ਤੋਂ 5 ਘੰਟੇ। ਪੰਮੋ ਵੀ ਦੇਖੋ ਸਾਡਾ ਤਿਆਰ ਖੜਾ ਜਾਣ ਨੂੰ ਤੇ ਭੈਣ ਮੈਨੂੰ ਲੱਗਦੀ ਹੁਣ ਅਰਦਾਸ ਜੀ ਬੈਠੀ ਆ ਜਾਣ ਲੱਗੇ। ਕੋਈ ਨਾ ਹੁਣ ਤੈ ਕਦ ਗੇੜਾ ਮਾਰ ਲਓ ਬਈ। ਕਿਆ ਕਦ ਆਉਂਗੀ? ਅੱਛਾ ਸਾਨੂੰ ਨੀ ਮਿਲਣ ਆਉਣਾ, ਜਸ਼ਨ ਨੂੰ ਲੈਣ ਆਉਣਾ। ਲੈ ਵੀ ਦੇਖ ਲਓ ਭੈਣ ਨੇ ਕਿੱਡੀ ਉਮੀਦ ਲਾਈ ਵੀ ਆ, ਕਹਿੰਦੀ ਵੀ ਛੁੱਟੀਆਂ ਹੋ ਜਾਣ ਤੇ ਜਸ਼ਨ ਨੂੰ ਜੂਨ ਮਹੀਨੇ ਦੀਆਂ ਵੀ ਉਹਨੂੰ ਮੈਂ ਲੈਣ ਆਉਣਾ। ਆਹ ਦੇਖ ਲਓ ਭਾਣ ਜੀ ਸਾਡੀ ਬੈਠੀ ਆ ਆਰਾਮ ਨਾਲ ਤੇ ਕਣਕ ਵੱਢ ਲਈ ਇੱਧਰ ਸਰਦਾਰਾਂ ਨੇ, ਟਰੈਕਟਰ ਵਿਹੜੇ 'ਚ ਖੜਾਇਆ ਵਾ। ਚਲੋ ਠੀਕ ਆ ਭੈਣ, ਪਿਆਰ ਦੇ ਦੇ ਮਾੜਾ ਜਿਹਾ। ਲਓ ਵੀ ਭੈਣ ਦਾ ਪਿਆਰ ਬਹੁਤ ਵੱਡੀ ਅਸੀਸ ਹੁੰਦੀ ਆ। ਸਿਰ ਪਰ ਹੱਥ ਰੱਖਤਾ ਇਹਨੇ, ਹੁਣ ਕੰਮ ਸਾਰੀ ਫਤਿਹ। ਲੈ ਮੈਂ ਵੀ ਰੱਖ ਦਿੰਦਾ, ਇਹ ਸਾਡਾ ਪਿਆਰ ਹੈ ਜੀ, ਇਹ ਤੁਹਾਨੂੰ ਪਤਾ ਇਹ ਭੈਣ ਫਿਰ ਤੁਹਾਨੂੰ ਪਤਾ ਕਿਹਦੀ ਆ। ਉਹ ਚੱਲੀਏ ਵੀ। ਚਲੋ ਜੀ, ਉਹ ਪਿੱਛੇ ਭਾਣਜਾ ਸਾਹਿਬ ਦਰਵਾਜ਼ੇ 'ਚ ਨੂੰ ਮਲਕ ਮਲਕ ਦੇਖ ਰਿਹਾ ਉਹ ਵੀ। ਚੱਲ ਪੰਮੂ ਚੱਲੀਏ, ਚੱਲ ਫਿਰ ਬੂਆ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ, ਬੁਲਾ ਦੇ ਸਤਿ ਸ਼੍ਰੀ ਅਕਾਲ। ਇਹ ਵੀ ਜੀ ਹੁਣ ਆਪਣੇ ਘਰ ਨੂੰ ਜਾਣ ਨੂੰ ਤਾਬਲਾ ਹੋਇਆ ਵਾ, ਪਤਾ ਨਹੀਂ ਕਿਆ ਗੱਲ ਆ, ਜਸ਼ਨ ਵਗੈਰ ਜੀ ਨਹੀਂ ਲਾਉਂਦਾ। ਚੱਲ ਫਿਰ ਭੈਣ ਠੀਕ ਆ, ਓਕੇ ਬਾਏ। ਲਓ ਜੀ ਸਪੈਸ਼ਲ ਖੜ੍ਹੇ ਆ ਪਰਮਵੀਰ ਕਰਕੇ, 15-20 ਮਿੰਟ ਫਾਟਕ ਲੱਗੇ ਵੇ, ਇਹਨੂੰ ਪੁੱਛਦੇ ਆ। ਦੇਖੋ ਕਿਆ ਏ, ਫਾਟਕ ਲੱਗੇ ਵੇ ਆ, ਕਿਆ ਦੇਖਣੀ ਤੈਂ, ਹੈ ਕਿਆ, ਕਿੱਥੇ ਨੂੰ ਲੰਘਣੀ ਹੈ? ਅੱਛਾ ਐ ਲੰਘਣੀ ਹੈ, ਕਿਆ ਦੇਖੋ ਜੀ ਨਿਗਾਹ ਮੁੰਡੇ ਦੀ ਸਾਡੇ ਦੀ ਟ੍ਰੇਨ ਦੇ ਵਿੱਚ ਡੀਕ ਰਹੇ ਆ, ਖੜ੍ਹਨਾ ਹੀ ਪਿਆ ਇਹਦੇ ਕਰਕੇ, ਹੈ ਸ਼ੇਰ ਬੱਬੂ ਕਰਕੇ। ਕਿ ਚੱਲੀਏ ਘਰ ਨੂੰ, ਹੈਂ ਇੱਥੇ ਨੂੰ ਲੰਘਣੀ ਹੈ ਕਿ ਘਰ ਨੂੰ ਚੱਲੀਏ, ਤੂੰ ਫੇਰ ਦੇਖ ਜੀ, ਹੈਂ ਲਾਇ ਕਰ ਆਪਣੀ। ਹਾਂ ਬਈ ਚੱਲੀਏ ਘਰ ਨੂੰ, ਮੰਮੀ ਨੂੰ ਕਹਿ ਦਿਆ, ਆਪਣੀ ਨੂੰ ਕਹਿ ਕਿ ਦੇਖਣੀ ਹੈ, ਹੈਂ ਹੈਂ ਦੇਖਣੀ ਹੈ ਟ੍ਰੇਨ। ਚਲ ਆਈ ਤਾਂ ਹੈ ਨਹੀਂ, ਕਿਆ ਦੋ ਦੋ ਦੇਖਣੀਆਂ, ਹੈਂ 2 ਮਿੰਟ ਤੱਕ ਆਊਗੀ। ਅੱਛਾ 2 ਮਿੰਟ ਤੱਕ ਆਊਗੀ, ਹੈਂ ਕਿੱਥੇ ਨੂੰ ਲੰਘੂਗੀ? ਠੀਕ ਆ ਚਲੋ ਡੀਕ ਦੇ ਜੀ ਟ੍ਰੇਨ ਨੂੰ। ਚੱਲੀਏ ਪਰ ਮੇਰੇ ਘਰ ਨੂੰ, ਟ੍ਰੇਨ ਆਈ ਤਾਂ ਹੈ ਨਹੀਂ, ਕਿੰਨੀ ਦੇਰ ਤੱਕ ਆਊਗੀ? ਦੀਦੀ ਰੋਂਦੀ ਬੁੱਤ ਘਰ, ਚਲ ਚੱਲੀਏ ਫਿਰ ਦੇਖ ਦੂੰਗੀ, ਠੀਕ ਆ ਦੇਖ ਕੇ ਜਾਣੀ ਹੈ। ਲੋ ਜੀ ਪਰਮਵੀਰ ਰੇਲ ਦੇਖਦਾ ਹੋਇਆ, ਕਿਆ ਗਈ ਹੈ, ਕਿੱਥੇ ਗਈ, ਕਿੱਥੇ ਕਿਕਣਾ ਗਈ, ਕਿਕਣਾ ਗਈ ਭਾਈ, ਦਰਵਾਜ਼ਾ ਖੋਲਦੇ ਹੋਏ।